I did.
ਪਹਾੜਾਂ ਦੀਆਂ ਚੋਟੀਆਂ ਤੇ ਜੰਗਲ ਬਿਆਬਾਨਾਂ ਵਿੱਚ ਤੈਨੂੰ ਢੂੰਡਿਆ ਪਰ ਕਿੰਨੀ ਅਜੀਬ ਗੱਲ ਹੈ ਤੈਨੂੰ ਪਛਾਣਿਆ ਨਾ ਪਛਾਣਿਆ ਨਾ ਬਹੁਤ ਦੇਰ ਹੋਈ ਇੱਕ ਵਾਰ ਇੱਕ ਸ਼ਬਦ ਆਇਆ ਸੀ ਢੂੰਡਤ ਮੈਂ ਫਿਰੋ ਖੋਜਤ ਖੋਜਤ ਮੈਂ ਫਿਰੋ ਤੈਨੂੰ ਭਾਲਣ ਲਈ ਖੋਜਣ ਲਈ ਖੋਜਤ ਖੋਜਤ ਮੈਂ ਫਿਰੋ ਖੋਜੋ ਬਣ ਥਾਂ ਜੰਗਲਾਂ ਵਿੱਚ ਤੇ ਵੱਡੇ ਵੱਡੇ ਅਸਥਾਨਾਂ ਤੇ ਤੈਨੂੰ ਖੋਜਦਾ ਰਿਹਾ ਪਰ ਅਛਲ ਅਛੇਦ ਅਭੇਦ ਪ੍ਰਭ ਐਸੇ ਭਗਵਾਨ ਆਹ ਗੱਲ ਨਾ ਬੁੱਝੀ ਜੰਗਲਾਂ ਵਿੱਚ ਬਿਆਬਾਨਾਂ ਵਿੱਚ ਜਾਨਵਰ ਸਨ ਦਰਖਤ ਸਨ ਹਰਿਆਵਲ ਸੀ ਖਤਰੇ ਸਨ ਠੋਕਰਾਂ ਸਨ ਸਭ ਕੁਛ ਚੱਲਿਆ ਅਸਥਾਨ ਤੇ ਬਣਾਈ ਮੈਂ ਆਪ ਸਨ ਪਰ ਅਜੇ ਤੱਕ ਮੈਂ ਇਹ ਨਾ ਸਮਝ ਸਕਿਆ ਵੀ ਤੂੰ ਜੰਗਲਾਂ ਵਿੱਚ ਰਹਿਣਾ ਕਿ ਵੱਡੇ ਵੱਡੇ ਅਸਥਾਨਾਂ ਤੇ ਰਹਿਣਾ ਤੂੰ ਕਿਸੇ ਦਰਖਤ ਦੀ ਛਾਇਆ ਥੱਲੇ ਰਹਿਣਾ ਕਿ ਸੋਨੇ ਦੀਆਂ ਪਾਲਕੀਆਂ ਵਿੱਚ ਬਹਿਣਾ ਇਹ ਫੈਸਲਾ ਮੇਰੇ ਕੋਲ ਵੀ ਨਹੀਂ ਸੀ ਸ਼ਬਦ ਬਾਬਾ ਕਬੀਰ ਜੀ ਦਾ ਤਿੰਨ ਵੀਕ ਤੋਂ ਅੱਜ ਤੀਸਰਾ ਵੀਕ ਚੱਲ ਰਿਹਾ ਹੈ ਜਿਹਦੇ ਵਿੱਚ ਸਵਾਲ ਹੀ ਇੱਕ ਐਸਾ ਹੈ ਕਿ ਰੱਬ ਦਾ ਕੀ ਟਿਕਾਣਾ ਹੈ ਪ੍ਰਭੂ ਦਾ ਕੀ ਟਿਕਾਣਾ ਹੈ ਉਸਦੇ ਟਿਕਾਣੇ ਤੋਂ ਹੀ ਉਸਦਾ ਅੰਦਾਜ਼ਾ ਲਗਾਇਆ ਜਾ ਰਿਹਾ ਜਾ ਸਕਦਾ ਉਹ ਵੱਡਾ ਸਾਹਿਬ ਹੈ ਤਾਂ ਉਹਦਾ ਪਤਾ ਕਿਵੇਂ ਲੱਗੇ ਉੱਚਾ ਥਾਂ ਤੋਂ ਲੱਗਣਾ ਵੱਡਾ ਸਾਹਿਬ ਉੱਚਾ ਥਾਂ ਟਿਕਾਣੇ ਦਾ ਤੇ ਟਿਕਾਣੇ ਦੇ ਵਸਣ ਵਾਲੇ ਦਾ ਬੜਾ ਆਪਸੀ ਡੂੰਘਾ ਰਿਸ਼ਤਾ ਹੈ ਇਸ ਲਈ ਬਾਬਾ ਕਬੀਰ ਜੀ ਨੇ ਇਸ ਸ਼ਬਦ ਦੇ ਆਰੰਭ ਵਿੱਚ ਇੱਕ ਸਵਾਲ ਖੜਾ ਕਰ ਦਿੱਤਾ ਕਿ ਅਗਮ ਦਰਗਮ ਗੜ ਰਚਿਓ ਬਾਸ ਉਸ ਮਾਲਕ ਨੇ ਆਪਣਾ ਟਿਕਾਣਾ ਇੱਕ ਅਗਮ ਦਰਗਮ ਬਣਾ ਦਿੱਤਾ ਦਰਗਮ ਮੁਸ਼ਕਲ ਅਗਮ ਨਾ ਦਿਸਣ ਵਾਲਾ ਪਹੁੰਚ ਤੋਂ ਰਹਿ ਤੇ ਉਹਦੇ ਵਿੱਚ ਮੈਂ ਜੋਤ ਕਰੇ ਪ੍ਰਗਾਸ ਉਹਦੇ ਵਿੱਚ ਆਪਣਾ ਟਿਕਾਣਾ ਰੱਖ ਲਿਆ ਹੁਣ ਜੇ ਉਹ ਅਗਮ ਦਰਗਮ ਨਾ ਦਿਸਣ ਵਾਲਾ ਟਿਕਾਣਾ ਸੀ ਤੇ ਪਹੁੰਚ ਤੋਂ ਰਹਿਤ ਸੀ ਤਾਂ ਵਸਣ ਵਾਲਾ ਵੀ ਇਹੋ ਜਿਹਾ ਹੀ ਹੋਵੇਗਾ ਇਸ ਲਈ ਉਹਦਾ ਨਾਂ ਅਗਮ ਅਗੋਚਰ ਹੋ ਗਿਆ ਉਹ ਅਗਮ ਦਰਗਮ ਹੈ ਉਹ ਅਗਮ ਅਗੋਚਰ ਹੈ ਸ਼ਬਦ ਦੀ ਐਗਜ਼ਾਮਪਲ ਆਈ ਸੀ ਕਿ ਅਗਮ ਰੂਪ ਕਾ ਮਨ ਮੈਂ ਥਾਨਾ ਜਿਵੇਂ ਅਗਮ ਨਹੀਂ ਦਿਸਦਾ ਪਹੁੰਚ ਤੋਂ ਪਰੇ ਹੈ ਇਸੇ ਤਰ੍ਹਾਂ ਉਹਦਾ ਟਿਕਾਣਾ ਮਨ ਜਿਹੜਾ ਹੈ ਉਹ ਵੀ ਸਾਡੇ ਦੇਖਣ ਵਿੱਚ ਨਹੀਂ ਆਉਂਦਾ ਮੈਂ ਪਿਛਲੀ ਕਹਾਣੀ ਨਾਲ ਜੋੜਨਾ ਚਾਹੁੰਦਾ ਮਨ ਵੀ ਸਾਡੀ ਪਹੁੰਚ ਤੋਂ ਬਾਹਰ ਹੈ ਮਨ ਵੀ ਸਾਨੂੰ ਨਹੀਂ ਦਿਸਦਾ ਉਹਦੇ ਵਿੱਚ ਰੱਬ ਰਹਿੰਦਾ ਜੰਗਲ ਜੰਗਲ ਕਿਆ ਭਾਵੇਂ ਬਣਕੰਡਾ ਮੋੜੇ ਵਸੀ ਰੱਬ
हे अलिए जंगल क्या ढूंढे, बंदे खोज दिल हर रोज, रोज उनकी खोज कर लब। हर कित जंगल विच ने, कित मस्जिदा मंदिर गुरुद्वार विच ने, बल्कि दिल विच। मैं एक बार अर्ज की थी, जे सचमुच सचखंड वसे निरंकार है, बाणी बाणी का दस रब सचखंड विच रहिंदा। जे सचमुच बाणी दे अनुसार सचखंड विच रब रहिंदा, ते असी कियाफे लगा के कदी उन्हूं पताल दियां गहराइयां विच सचखंड बना दित्ता, कदी आकाश दियां ऊंचाइयां विच सचखंड बना दित्ता, उनकी वक्री तस्वीर डिजाइन क्या फिर नाल बनाए गए सचखंड ऐसा हो। मैं नाम नहीं लेना चाहता, एक महापुरुष आख्या करते सर अपने गुरुद्वारे वाल इशारा करके भी आ थां पछाण लो, जदों तुसी दरगाह विच जाणा है तुहानूं इसे सचखंड विच ठिकाणा मिलदा है, स्थान पछाण लो। नक्शे अपने क्या फिर रब दे ठिकाने सचखंड। मसला ये भी जे सचखंड विच रहिंदा ते ये गल गलत ते हो नहीं सकती। गुरबानी आखरी रंकार दा वासा सचखंड विच, ते इहदा मतलब है मन दे अंदर जदों सच टिक जाए, मन सच बन जाए, ओ रब दे ठिकाणा बन जांदा। बाहरों किते सचखंड ना भालो, अंदर नूं सचखंड बनाओ। रिक्वेस्ट कीती सी जे रब दे वसण वाले टिकाणे दा नां सचखंड है, फिर तां असीं तुरदे फिरदे सचखंड वी बन सकने। रिक्वेस्ट कीती सी जे गुरद्वारा उस नूं आखदे ने जिंदे विच गुरु वसदा होवे, गुरु दा प्रकाश होवे, ते जे बाणी साडे अंदर आ जाए असीं तुरदे फिरदे गुरद्वारे बन सकने। सचखंड दा अर्थ होई गया, और गुरु भी बार बार आख रहे ने रब दिल विच है, बंदे खोज दिल हर रोज, दिल में खोज, दिलो दिल खोजो, यही ठोर मुकाम इत्थे ही रब बसदा। पिछले दो हफ्तों के विचार विच बाबा कबीर जी का क्योंकि शब्द लंबा, इस रूप तो वक् वक् पदों के रूप में कर रहे। निरंकार जिन्हें अगम द्रगम अपना टिकाना मन अगम अगोचर होंदे हुए निश्चित कर लिया, अंदर रहता है बाहर नहीं। गुरु ने भी बार बार आख्या बाहर ढूंढन ते छूट परे, मैनू हुण बाहर ढूंढन नू रब ढूंढन नू चित ही नहीं करदा। इहो कारण है ना मैं तीर्थां ते जाणा, मना मैं मंदरां ते गुरद्वारियां दे मोहताज होना। जदों भी मेरा दिल करे रब नूं वेखण लई, मैं अपने अंदर झाकी पा लैणा, अंदर बैठ। बाहर ढूंढण ते छूट परी, गुर घर ही माहे दिखाया था। बाबा रामानंद जी ने भी यही गल आख दित्ती, ऊहां तो जाइए, ऊहां तो जाइए, किसे तीर्थ स्थान ते, किसे रब दे टिकाने ते, जिन्हों समझ के भावे वह मक्का काबा होवे, कहने लगे उत्थे तां जाइए जे रब इत्थे ना होवे। ऊहां तो जाइए जो इहां ना होए, बाबा रामानंद जी। इहदा मतलब निरंकार अंदर है, ते है भी
अगम रूप होन करके अगम रूप का मन में थाना अगम रूप होन करके अगम द्रगम रूपी मन विच उनका निवास है रहिंदा है अंदर साडे सारियां दे अंदर है ता साडे सामने ए बुझावित क्यों बड़ी हुई एथो आज दा ख्याल शुरू हुंदा है जे रब सारियां विच है ਤਾਂ ਸਾਨੂੰ ਕਿਉਂ ਅਹਿਸਾਸ ਨਹੀਂ ਸਾਨੂੰ ਕਿਉਂ ਪੜਚੋਲ ਨੇ ਕਿਉਂ ਪਛਾਣ ਨੇ ਸਾਨੂੰ ਅਜੇ ਕੋਈ ਪ੍ਰਮਾਣਿਕਤਾ ਚਾਹੀਦੀ ਰੱਬ ਅੰਦਰ ਹੈ ਕਿ ਨਹੀਂ ਕਿਉਂਕਿ ਸਵਾਲ ਤਾਂ ਹਰ ਦੇ ਸਾਹਮਣੇ ਆਏਗਾ ਔਰ ਹਮੇਸ਼ਾ ਸਵਾਲ ਅਸਫਲਤਾ ਵਿੱਚੋਂ ਪੈਦਾ ਹੁੰਦਾ ਹੈ ਮੈਂ ਦੱਸ ਕਰਾਂ ਜਦੋਂ ਜੀਵਨ ਦੇ ਕਿਸੇ ਕਾਜ ਵਿੱਚ ਮਨੁੱਖ ਅਸਫਲ ਹੁੰਦਾ ਹੈ ਤਾਂ ਉਹਦੇ ਅੰਦਰ ਨਵੇਂ ਨਵੇਂ ਖਿਆਲ ਪੈਦਾ ਹੁੰਦੇ ਨੇ ਸਵਾਲ ਪੈਦਾ ਹੁੰਦੇ ਨੇ ਆਹ ਕੰਮ ਕਿਉਂ ਨਹੀਂ ਹੋਇਆ ਕਿਵੇਂ ਹੋਵੇਗਾ ਸਫਲਤਾ ਵਿੱਚੋਂ ਤਾਂ ਸਮਾਧਾਨ ਨਿਕਲਦਾ ਹੈ ਸਫਲਤਾ ਨੂੰ ਕੀ ਕਹਿੰਦੇ ਨੇ ਬਸ ਸਮਾਧਾਨ ਹੋ ਗਿਆ ਤੇ ਸਮਾਧਾਨ ਲਫ਼ਜ਼ ਵਿੱਚੋਂ ਸਮਾਧ ਨਿਕਲਦਾ ਹੈ ਸਮਾਜ ਦਾ ਅਰਥ ਕੀ ਹੁੰਦਾ ਹੈ ਜਿੱਥੇ ਟਿਕਾਓ ਹੋਵੇ ਜਿੱਥੇ ਕੁਝ ਵੀ ਨਾ ਹੋਵੇ ਜਦੋਂ ਆਪਾਂ ਭੁੱਲ ਜਾਏ ਉਹਨੂੰ ਸਮਾਜ ਕਹਿੰਦੇ ਨੇ ਤੇ ਗੁਰਮਤ ਦੀ ਦੁਨੀਆਂ ਵਿੱਚ ਉਸਨੂੰ ਸੁਣ ਸਮਾਜ ਵੀ ਆਖਦੇ ਨੇ ਜਿਹਨੂੰ ਅਸੀਂ ਸੁਣ ਭਾਵ ਅਪੁਰ ਅਵਸਥਾ ਆਖਦੇ ਹਾਂ ਹੁਣ ਇੱਥੇ ਇੱਕ ਖਿਆਲ ਹੈ ਕਿ ਅਸਫਲਤਾ ਸਾਡੇ ਅੰਦਰ ਹੈ ਇਸ ਗੱਲ ਦੀ ਕਿ ਸਾਨੂੰ ਇਹਨਾਂ ਦੇ ਕੰਨੀ ਸੁਣੀਦਾ ਹੈ ਕਿ ਰੱਬ ਅੰਦਰ ਵਸਦਾ ਬਾਹਰ ਨਹੀਂ ਰੱਬ ਸਾਰਿਆਂ ਦੇ ਅੰਦਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬੜੀ ਖੂਬਸੂਰਤ ਕਈ ਅਨੇਕਾਂ ਥਾਵਾਂ ਤੇ ਗੱਲਾਂ ਸਪਸ਼ਟ ਕੀਤੀਆਂ ਕਹਿਣ ਲੱਗੇ ਇਸਦਾ ਪ੍ਰਮਾਣ ਕੀ ਹੈ ਪ੍ਰਮਾਣਿਕਤਾ ਕਿਵੇਂ ਹੋਵੇ ਵੀ ਨੇੜੇ ਆਏ ਕਿਸੇ ਨੇ ਕਹਿ ਦਿੱਤਾ ਕਿਸੇ ਨੇ ਸੁਣ ਲਿਆ ਇਹ ਤਾਂ ਸਾਡੇ ਵਿਸ਼ਵਾਸ ਦੀ ਗੱਲ ਹੈ ਨਾ ਕਿ ਕਿਸੇ ਨੇ ਕਹਿਣ ਤੇ ਅਸੀਂ ਮੰਨ ਲਿਆ ਵੀ ਰੱਬ ਸਾਡੇ ਅੰਦਰ ਹੈ ਤੇ ਜੇ ਸਾਨੂੰ ਕੋਈ ਆਖੇ ਤੂੰ ਕਦੀ ਰੱਬ ਵੇਖਿਆ ਸਿਰ ਫਿਰ ਦੇ ਪ੍ਰਮਾਣਿਕਤਾ ਕੋਈ ਨਹੀਂ ਤੇ ਦੁਨੀਆਂ ਅੰਦਰ ਵਿਸ਼ਵਾਸ ਦੀ ਦੁਨੀਆਂ ਵਿੱਚ ਹਮੇਸ਼ਾ ਮੰਜ਼ਿਲ ਟਿਕਾਣਾ ਇਹ ਹੁੰਦਾ ਹੈ ਕਿ ਉਹਨੂੰ ਪ੍ਰਮਾਣਿਕਤਾ ਮਿਲ ਜਾਏ ਕੋਈ ਐਗਜ਼ਾਮਪਲ ਦਿਓ ਕੋਈ ਉਦਾਹਰਣ ਦਿਓ ਰੱਬ ਨੇੜੇ ਹੈ ਕੋਈ ਪ੍ਰਮਾਣਿਕਤਾ ਤੇ ਹੋਣੀ ਚਾਹੀਦੀ ਹੈ ਗੁਰੂ ਕਹਿਣ ਲੱਗੇ ਸਵਾਲ ਖੜੇ ਕੀਤੇ ਨੇ ਨਿਕਟ ਬੁੱਝੇ ਨਿਕਟ ਬੁੱਝੇ ਸੋ ਬੁਰਾ ਕਿਉਂ ਕਰੇ ਜਿਸ ਦਿਨ ਸਾਡੇ ਕੋਲ ਪ੍ਰਮਾਣਿਕਤਾ ਹੋ ਗਈ ਵਿਸ਼ਵਾਸ ਹੋ ਗਿਆ ਕਿ ਰੱਬ ਨੇੜੇ ਹੈ ਅਸੀਂ ਝੂਠ ਨਹੀਂ ਬੋਲ ਸਕਾਂਗੇ ਸਾਡੇ ਨੇੜੇ ਜਿਸ ਦਿਨ ਸਾਨੂੰ ਪਤਾ ਲੱਗ ਗਿਆ ਰੱਬ ਨੇੜੇ ਉਸ ਦਿਨ ਅਸੀਂ ਕਿਸੇ ਨਾਲ ਧੋਖਾ ਨਹੀਂ ਕਰ ਸਕਦੇ ਸਾਰੀਆਂ ਬੁਰਾਈਆਂ ਜਿਹੜੀਆਂ ਨੇ ਮੈਂ ਇੱਕ ਵਾਰ ਕੀਤੀ ਸੀ ਦੁਨੀਆਂ ਦਾ ਕੋਈ ਪਾਪ ਉਦੋਂ ਤੱਕ ਹੋ ਸਕਦਾ ਜਦੋਂ ਤੱਕ ਪਾਪੀ ਨੂੰ ਇਹ ਪਤਾ ਹੋਵੇ ਕਿ ਮੇਰਾ ਪਾਪ ਕੋਈ ਨਹੀਂ ਜਾਣਦਾ
जिस दिन उन्हें पता लग जाए ना मैं अपना पाप छुपा नहीं सकता, उस दिन पाप आप ही खत्म हो जाता है। वो सोची पहले मेरे पाप तो छुपना नहीं, ये छुपने तो आ ही नहीं ना, दुनिया को तो छुपाया जा सकता है। गुरु ने भी दिता मानसा की बाणों को नस भाजी निकले, मनुखों को मनुख अपना पाप छुपा सकता क्योंकि वह हर वक्त नेड़े नहीं होंगे। कहने लगे मानसा की बाणों को नस भज निकले, हर की बाणों को कितने जाया। जे वो समझ लै कि रब मेरे नेड़े अपने कितने जाएगा, दुनिया तो छुपा लेगा अपना थोड़ा पाप। पर जे वो ये समझ लै भी रब नेड़े है फिर कितने जाएगा, किन्ने कुछ पाएगा। ते कहन लगे निकट बुझे सो बुरा क्यों करे, जेड़ा रब नू नेड़े समझ लवेगा वो बुरा नहीं कर सकता। इन्दा मतलब जिन्निया बुराइयां हो रही ने वो सारिया नू करन वाले पात्र वो ने जेड़े अजे तक रब नू नेड़े नहीं समझ रहे। ਨੇੜੇ ਨਹੀਂ ਸਮਝਣ ਲੋਕਾਂ ਨੇ ਤਾਂ ਕਹਾਵਤ ਪੜ੍ਹਾਤੀ ਆ ਕਿ ਰੱਬ ਨੇੜੇ ਕਿ ਕਸੂਰ ਨੇੜੇ, ਕਸੂਰ ਵਾਲਾ ਉਹਨੂੰ ਦਿਸਦਾ ਰੱਬ ਦਿਸਦਾ ਨਹੀਂ। ਪਰ ਮਾਨਿਕ ਤਾਂ ਕੋਈ ਨਹੀਂ, ਸਾਡੇ ਦੁਖਾਂਤ ਕੀ ਹੈ ਕਿਉਂਕਿ ਸਾਡੇ ਕੋਲ ਇਹ ਗੱਲ ਤੇ ਦਿਨ ਰਾਤ ਸੁਣ ਰਹੇ ਹਾਂ। ਪਤਾ ਨਹੀਂ ਕਿੰਨੀ ਮੁੱਦਤ ਗੁਜ਼ਰ ਗਈ ਹੈ, ਹਰ ਧਰਮ ਦੇ ਖੇਤਰ ਵਿੱਚ ਗੁਰਦੁਆਰਿਆਂ ਵਿੱਚ ਮੰਦਰਾਂ ਵਿੱਚ ਸੁਣ ਰਹੇ ਹਾਂ ਰੱਬ ਨੇੜੇ ਹੈ, ਰੱਬ ਨੇੜੇ ਹੈ, ਉਹ ਤੇਰੇ ਅੰਦਰ ਵੱਸਦਾ ਹੈ ਕਿਤੇ ਬਾਹਰ ਨਹੀਂ। ਪਰ ਪ੍ਰਮਾਣਿਕਤਾ ਕੀ ਹੈ? ਉਹਦਾ ਨਤੀਜਾ ਇਹ ਹੈ ਕਿ ਸਾਡੇ ਵਿਸ਼ਵਾਸ ਵਿੱਚ ਨਹੀਂ ਆਇਆ ਰੱਬ ਨੇੜੇ ਹੈ। ਇਹੋ ਕਾਰਨ ਹੈ ਦੁਨੀਆਂ ਅੰਦਰ ਬੁਰਾ ਹੋ ਰਿਹਾ। ਅੱਜ ਬੁਰਾ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਕਿਉਂ? ਕਿਉਂਕਿ ਪ੍ਰਮਾਣਿਕਤਾ ਨਹੀਂ ਰੱਬ ਨੇੜੇ ਹੈ। ਲਓ ਇਸ ਗੱਲ ਦਾ ਜਵਾਬ ਬਾਬਾ ਕਬੀਰ ਜੀ ਦੇ ਅੱਜ ਵਾਲੇ ਪਦ ਨੇ ਦਿੱਤਾ। ਕਿਹਨੇ ਨਹੀਂ ਭੰਜਿਆ ਰੱਬ ਦੀ ਪ੍ਰਮਾਣਿਕਤਾ ਚਾਹੁੰਦੇ, ਉਹਦੇ ਲਈ ਕੋਈ ਐਗਜ਼ਾਮਪਲ ਕੋਈ ਉਦਾਹਰਣ ਚਾਹੁੰਦੇ। ਕਹਿਣ ਲੱਗੇ ਕੱਢ ਸਕਣਾ ਨਾ ਮੈਨੂੰ ਦਿਸਦੀ ਹੈ। ਗੁਲਾਬ ਦੇ ਫੁੱਲ ਵਿੱਚ ਧੂਪ ਕਹਿੰਦੇ ਨੇ, ਫੁੱਲ ਗੁਲਾਬ ਦੇ ਫੁੱਲ ਵਿੱਚ ਸੁਗੰਧੀ ਹੈ, ਨਾ ਮੈਂ ਪਾਈ ਹੈ ਨਾ ਮੈਂ ਕੱਢ ਸਕਣਾ, ਕਿਉਂਕਿ ਮੇਰੇ ਵੱਸ ਦੀ ਗੱਲ ਨਹੀਂ। ਰੱਬ ਨੂੰ ਅੰਦਰ ਲਿਆਉਣਾ ਜਾਂ ਬਾਹਰ ਕੱਢਣਾ ਇਹ ਵੀ ਮੇਰੇ ਵੱਸ ਦੀ ਗੱਲ ਨਹੀਂ। ਫੁੱਲ ਵਿੱਚ ਸੁਗੰਧੀ ਨਾ ਮੈਂ ਪਾਈ ਨਾ ਮੈਂ ਕੱਢ ਸਕਣਾ ਨਾ ਮੈਨੂੰ ਦਿਸਦੀ, ਪਰ ਮੈਨੂੰ ਵਿਸ਼ਵਾਸ ਹੈ ਨਾ ਕਿ ਫੁੱਲ ਵਿੱਚ ਖੁਸ਼ਬੂ ਹੈ, ਅਹਿਸਾਸ ਹੈ। ਮੈਂ ਇੱਕ ਵਾਰ ਕੀਤੀ ਸੀ ਅੰਦਰ ਸਾਡੇ ਜਾਨ ਹੈ ਜਿਹਨੂੰ ਅਸੀਂ ਜੀਵ ਆਤਮਾ ਆਖਦੇ ਹਾਂ, ਕਦੀ ਦੇਖੀ ਨਹੀਂ, ਨਾ ਮੈਂ ਪਾਈ ਹੈ ਨਾ ਮੈਂ ਕੱਢ ਸਕਣਾ। ਵਿਸ਼ਵਾਸ ਹੈ ਨਾ, ਪ੍ਰਮਾਣਿਕਤਾ ਹੈ ਨਾ, ਪ੍ਰਮਾਣਿਕਤਾ ਇਹੋ ਹੀ ਹੈ ਕਿਉਂਕਿ ਸਰੀਰ ਕੁਝ ਕਰ ਰਿਹਾ ਕਰ ਸਰੀਰ ਰਿਹਾ, ਪ੍ਰਮਾਣਿਕਤਾ ਜੀਵ ਆਤਮਾ ਦੀ। ਕਿਉਂ? ਕਿਉਂਕਿ ਸਰੀਰ ਜੀਵ ਆਤਮਾ ਬਿਨਾਂ ਕੁਝ ਕਰ ਹੀ ਨਹੀਂ ਸਕਦਾ। ਹੁਣ ਸਰੀਰ ਜਿਹੜਾ ਹੈ ਉਹਦੇ ਵਿੱਚ ਜੀਵ ਆਤਮਾ ਹੈ, ਦੇਖੀ ਨਹੀਂ, ਨਾ ਮੈਂ ਪਾਈ ਨਾ ਮੈਂ ਕੱਢ ਸਕਣਾ, ਪਰ ਪ੍ਰਮਾਣਿਕਤਾ ਹੈ। ਮੈਂ
ಐಶ್ವರ್ಯಾಕ್ರೆ ಜೀವನ ಜೀವನ ಅಂತ ಮತ್ತೆ ಜೀವ ಬಾಲ ಜೀವನ ಮೇಲೆ ಕೂಡ ಜೀವನ ਕਹਿਣ ਲੱਗੇ ਜਿਵੇਂ ਫੁੱਲ ਵਿੱਚ ਖੁਸ਼ਬੂ ਦੀ ਪ੍ਰਮਾਣਿਕਤਾ ਹੈ। ਹਰ ਇੱਕ ਨੂੰ ਪਤਾ ਹੈ ਫੁੱਲ ਵਿੱਚ ਖੁਸ਼ਬੂ ਕਿਸੇ ਨੇ ਪਾਈ ਨਹੀਂ, ਕੱਢੀ ਨਹੀਂ, ਕਿਸੇ ਨੇ ਖਰੀਦੀ ਨਹੀਂ, ਕਿਸੇ ਨੇ ਵੇਖੀ ਨਹੀਂ। ਅੱਗੇ ਜਾ ਕੇ ਕਹਿੰਦੇ ਨੇ ਕਮਲ ਫੁੱਲ ਵਿੱਚ ਰਾਜ ਮਕਰੰਦ ਹੈ, ਖੁਸ਼ਬੂ ਦਾ ਇੱਕ ਹਿੱਸਾ, ਉਹ ਕਿਸੇ ਨੇ ਪਾਇਆ ਨਹੀਂ, ਕੱਢਿਆ ਨਹੀਂ, ਅਜੀਬ ਗੱਲ ਹੈ, ਬੈਠਾ ਚਿੱਕੜ ਵਿੱਚ ਹੈ, ਫੁੱਲ ਬੈਠਾ ਚਿੱਕੜ ਵਿੱਚ ਹੈ, ਪੈਦਾ ਵੀ ਚਿੱਕੜ ਵਿੱਚ ਹੋਇਆ। ਪਰ ਕਿਹੜੀ ਅਜੀਬ ਗੱਲ ਹੈ, ਉਹਨੇ ਚਿੱਕੜ ਗ੍ਰਹਿਣ ਨਹੀਂ ਕੀਤਾ, ਉਹਦੀ ਥਾਂ ਤੇ ਪੰਕਜ ਵਿੱਚ ਗ੍ਰਹਿਣ ਕੀ ਕੀਤਾ ਹੈ, ਮਕਰੰਦ ਖੁਸ਼ਬੂ ਦਾ ਸੰਗ੍ਰਹਿ। ਹੁਣ ਅੰਦਰ ਖੁਸ਼ਬੂ ਦਾ ਸੰਗ੍ਰਹਿ ਬੈਠਾ ਹੈ, ਤੇ ਜੇ ਕੋਈ ਆਖੇ ਤਾਂ ਚਿੱਕੜ ਵਿੱਚ ਸੀ, ਇਹਦੇ ਅੰਦਰ ਚਿੱਕੜ ਵੀ ਹੋਣਾ ਚਾਹੀਦਾ? ਬਿਲਕੁਲ ਨਹੀਂ। ਕਹਿਣ ਲੱਗੇ ਕਿ ਖਿਆਲ ਕਰੀ, ਇਹ ਸੰਸਾਰ ਦੇ ਅੰਦਰ ਹਰ ਇੱਕ ਮਨ ਕਿਸੇ ਤਨ ਵਿੱਚ ਬੈਠਾ ਹੈ, ਮਨ ਕਿਸੇ ਤਨ ਵਿੱਚ ਬੈਠਾ ਹੈ, ਤੇ ਇਹ ਵੀ ਖਿਆਲ ਕਰੀ ਤਨ ਕਰਮਾਂ ਦਾ ਸੰਗ੍ਰਹਿ ਹੈ। ਕਰਮ ਉੱਚੇ ਤੇ ਨੀਵੇਂ ਨੇ, ਕਰਮੀ ਆਪੋ ਆਪਣੀ ਉਸੇ ਵੀ ਹੋ ਗਿਆ ਨਾ, ਪਰ ਪ੍ਰਭੂ ਉਹ ਹੈ ਜਿਹਦੇ ਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਕੋਈ ਨਹੀਂ। ਬਲਕਿ ਗੁਰੂ ਨੇ ਬਾਣੀ ਵਿੱਚ ਇੱਕ ਗੱਲ ਸਪਸ਼ਟ ਕਰ ਦਿੱਤੀ, ਕਹਿਣ ਲੱਗੇ ਜਿਹਦੇ ਨਾਲ ਕੋਈ ਲਗਾਵ ਨਹੀਂ, ਸਭ ਤੋਂ ਵੱਖਰਾ, ਨਵੇਕਲਾ, ਨਿਰਲੇ ਪ੍ਰੇਮ ਵਾਲਾ, ਸਭ ਕੇ ਮੱਧ ਅਲਿਪਤ ਰਹੇ। ਹੁਣ ਕਿੰਨੀ ਅਜੀਬ ਗੱਲ ਹੈ, ਤਨ ਵਿੱਚ ਮਨ ਹੈ, ਮਨ ਵਿੱਚ ਸਾਚਾ ਬੈਠਾ ਹੈ, ਇੰਨੇ ਕਿਲਿਆਂ ਦੇ ਅੰਦਰ ਗੜ, ਇੰਨੇ ਗੜ ਵਿੱਚ ਅਗਮ ਦਰਗਮ ਗੜ ਰਚੇ ਉਹ ਬਾਸ, ਇੰਨੇ ਅਗਮ ਤੇ ਦਰਗਮ ਗੜ ਵਿੱਚ ਬੈਠਾ ਹੈ ਤੇ ਫਿਰ ਨਵੇਕਲਾ ਬੈਠਾ ਹੈ, ਮਨ ਵਿੱਚ ਪੁਰਨੇ ਨੇ, ਮਨ ਵਿੱਚ ਕਲਪਨਾਵਾਂ ਨੇ, ਮਨ ਤਨ ਨੂੰ ਚਲਾ ਰਿਹਾ। ਪਰ ਕਿਹੜੀ ਅਜੀਬ ਗੱਲ ਹੈ, ਜਿਹੜਾ ਵਿੱਚ ਬੈਠਾ ਹੈ ਨਾ ਉਹਦੀਆਂ ਕਲਪਨਾਵਾਂ ਨੇ, ਉਹਦੀ ਕੋਈ ਕਲਪਨਾ ਨਹੀਂ, ਇਸੇ ਲਈ ਕਹਿ ਦਿੱਤਾ ਸੁਣ ਸਮਾਧ ਗੁਫਾ। ਉਹਦੇ ਟਿਕਾਣੇ ਨੂੰ ਗੁਫਾ ਨੂੰ ਕੀ ਆਖਦੇ ਨੇ, ਸੁਣ ਸਮਾਧ ਗੁਫਾ ਤੇ ਆਸਨ, ਉੱਥੇ ਉਹਦਾ ਟਿਕਾਣਾ ਹੈ। ਜੇ ਮਨ ਵਿੱਚ ਹੈ ਤਾਂ ਫਿਰ ਇਹਦਾ ਅਸਲੀ ਮਨ ਨੂੰ ਸੁਣ ਸਮਾਧ ਬਣਾਉਣਾ ਪਏਗਾ। ਲਓ ਇੱਥੇ ਰੁਕਣਾ, ਮਨ ਤਾਂ ਫੁਰਨੇ ਵਾਲਾ, ਜਿਸ ਦਿਨ ਮਨ ਨੂੰ ਅਫੁਰਨ ਸਮਾਧ ਵਿੱਚ, ਅਫੁਰਨ ਅਵਸਥਾ ਵਿੱਚ ਲੈ ਜਾਵਾਂਗੇ, ਉਸ ਦਿਨ ਮਨ ਸੁਣ ਸਮਾਧ ਬਣੇਗਾ। ਇੱਕ ਵਾਰ ਕੀਤੀ ਸੀ, ਸੁਣ ਦਾ ਆਖਰੀ ਅਰਥ ਕੀ ਹੈ, ਜ਼ੀਰੋ, ਸੁਣ ਅੰਦਰ ਸੁਣਨ, ਬਾਹਰ ਸੁਣਨ, ਤੇਰ ਭਵਨ ਸੁਣਨ, ਸੁਣਨ ਚੌਥੇ ਸੁਣੇ ਜੋ ਨਰ ਦਿਆਵੇ ਤਾਂ ਕੋ ਪਾਪ ਨ ਪੁੰਨ। ਸੁਣ ਦਾ ਅਰਥ ਹੈ ਜ਼ੀਰੋ, ਜਿੱਥੇ ਕੁਝ ਵੀ ਨਾ, ਉੱਥੇ ਚੰਦਰਮਾ ਹੈ, ਨਾ ਉੱਥੇ ਸੂਰਜ ਹੈ, ਨਾ ਉੱਥੇ ਦਿਨ ਹੈ, ਨਾ ਉੱਥੇ ਰਾਤ ਹੈ। ਕਹਿਣ ਲੱਗੇ ਸੁਣ ਸਮਾਧ ਗੁਫਾ ਤੇ ਆਸਨ। ਹੁਣ ਵੇਖਣਾ ਬ੍ਰਹਮ ਕਿੱਥੇ ਵਸਦਾ। ਕਹਿਣ ਲੱਗੇ ਬ੍ਰਹਮ ਦਾ ਟਿਕਾਣਾ ਇਹ ਹੈ, ਜਿੰਨੀ ਦੇਰ ਅਸੀਂ ਮਨ ਨੂੰ ਸੁਣ ਸਮਾਧ ਵਿੱਚ, ਫੁਰਨਿਆਂ ਤੋਂ ਬਾਅਦ, ਕਲਪਨਾਵਾਂ ਤੋਂ ਬਾਅਦ,
ਨਹੀਂ ਲਿਆਉਂਦੇ ਆਪਣੇ ਬੇਗਾਨੇ ਦੇ ਝਗੜਿਆਂ ਤੋਂ, ਆਪਣੇ ਬੇਗਾਨੇ ਅਤੇ ਆਪਣੀ ਹਾਂ ਦੇ ਝਗੜਿਆਂ ਤੋਂ ਬਾਹਰ ਨਹੀਂ ਲਿਆਉਂਦੇ, ਉਨੀ ਦੇਰ ਰੱਬ ਸਾਨੂੰ ਅੰਦਰੋਂ ਨਹੀਂ ਮਿਲਦਾ। ਬੜਾ ਸਪੱਸ਼ਟ ਜਿਹਾ ਫੈਸਲਾ ਸੀ। ਪਾਰਬਨ ਪੂਰਨ ਹੈ ਨਾ, ਉਹ ਉੱਥੇ ਵੱਸਦਾ, ਕੇਵਲ ਬ੍ਰਹਮ ਪੂਰਨ ਤੇ ਵੱਸਦਾ। ਹੁਣ ਨਿਰੰਕਾਰ ਤਾਂ ਹਰ ਥਾਂ ਤੇ, ਪਰ ਪ੍ਰਮਾਣਿਕਤਾ ਕੋਈ ਨਹੀਂ। ਬਾਗੇ ਕਾਪੜ ਬੋਲੇ ਬਹਿਣ, ਲੰਮਾ ਨੱਕ ਲੰਮੀ ਚੁੰਝ, ਕਾਲੇ ਤੇਰੇ ਨੈਣ, ਤੂੰ ਬੜੀਆਂ ਲੰਬੀਆਂ ਉਡਾਰੀਆਂ ਮਾਰਨੀਆਂ, ਚਿੱਟੇ ਕੱਪੜਿਆਂ ਵਾਲੀ ਲੰਮੇ ਚੁੰਝ ਵਾਲੀ ਤੇਰੀ ਨਿਸ਼ਾਨੀ, ਤੇਰੀਆਂ ਉਡਾਰੀਆਂ ਬੜੀਆਂ ਲੰਬੀਆਂ, ਸੌ ਸੌ ਡੇਢ ਡੇਢ ਸੌ ਮੀਲ ਤੱਕ ਲਗਾਤਾਰ ਉੱਡ ਸਕਦੀ ਹੈ ਕੂੰਚ, ਲੰਮਾ ਨੱਕ ਕਾਲੇ ਤੇਰੇ ਨੈਣ। ਕਬਹੂ ਸਾਹਿਬ ਦੇਖਿਆ ਭੈਣ, ਇਹ ਭੈਣੇ ਕਦੀ ਰੱਬ ਦੇਖਿਆ ਹੀ, ਤੂੰ ਬੜੀ ਦੂਰ ਦੂਰ ਤੱਕ ਯਾਤਰਾ ਕੀਤੀਆਂ ਨੇ, ਮੈਂ ਵੀ ਯਾਤਰਾ ਕਰਨ ਰੱਬ ਦੀ ਪ੍ਰਾਪਤੀ ਲਈ, ਤੂੰ ਵੀ ਬੜੀਆਂ ਲੰਬੀਆਂ ਲੰਬੀਆਂ ਉਡਾਰੀਆਂ ਮਾਰੀਆਂ, ਬੜੀਆਂ ਉੱਚੀਆਂ ਉਡਾਰੀਆਂ ਮਾਰੀਆਂ, ਲੰਬੀਆਂ ਯਾਤਰਾ ਕੀਤੀਆਂ, ਕਿਸੇ ਥਾਂ ਤੇ ਰੱਬ ਦੇਖਿਆ ਹੀ, ਲੱਗੇ ਲੰਮਾ ਨੱਕ ਕਾਲੇ ਤੇਰੇ ਨੈਣ, ਕਬਹੂ ਸਾਹਿਬ ਦੇਖਿਆ ਭੈਣ। ਅੱਗੋਂ ਜਵਾਬ ਮਿਲਦਾ, ਕਹਿੰਦੀ ਹੈ ਉਡਾ ਉਡ ਚੜਾ ਅਸਮਾਨ, ਸਾਹਿਬ ਸਮਰੱਥ ਤੇਰੇ ਤਾਨ, ਮੈਂ ਉੱਡ ਕੇ ਅਸਮਾਨ ਵੀ ਚੜ ਜਾਂਦੀ ਹਾਂ। ਇਹ ਵੀ ਉਸੇ ਦੀ ਹੋਂਦ ਨੂੰ ਕਬੂਲਣਾ, ਉਹਦਾ ਸਮਰੱਥ ਦਾ ਦਿੱਤਾ ਹੋਇਆ ਇਹ ਤਾਨ ਮੇਰੇ ਖੰਭਾਂ ਵਿੱਚ ਹੈ, ਮੈਂ ਤਾਂ ਸਮਝਦੀ ਹਾਂ ਰੱਬ ਮੇਰੇ ਨੇੜੇ, ਕਿਉਂਕਿ ਜੇ ਉਹ ਨਾ ਹੁੰਦਾ ਮੇਰੇ ਖੰਭਾਂ ਵਿੱਚ ਇੰਨਾ ਤਾਨ ਇੰਨੀ ਸ਼ਕਤੀ ਕਿਵੇਂ ਆਉਂਦੀ ਕਿ ਮੈਂ ਅਸਮਾਨਾਂ 'ਤੇ ਉੱਡ ਸਕਦੀ। ਕੋਈ ਅੰਦਰ ਜੀਵ ਬਣ ਕੇ ਬੈਠਾ ਹੈ, ਕੋਈ ਅੰਦਰ ਸ਼ਕਤੀ ਬਣ ਕੇ ਬੈਠਾ ਹੈ, ਜਿਹਦੀ ਕਿਰਪਾ ਰਹਿਮਤ ਨਾਲ ਮੈਂ ਅਸਮਾਨੀ ਉੱਡਣੀ ਹਾਂ। ਕਹਿਣ ਲੱਗੇ ਉੱਡਾ ਉੱਡ ਚੜਾ ਅਸਮਾਨ, ਸਾਹਿਬ ਸਮਰੱਥ ਤੇਰੇ ਤਾਨ, ਤਾਨ ਤੇਰੀ ਕਿਰਪਾ ਨਾਲ, ਜਲ ਥਲ ਡੂਗਰ ਦੇਖਾਂ ਬੀਰ, ਮੈਂ ਜਲਾਂ ਦੇ ਥਾਂ ਥਲਾਂ ਤੋਂ, ਜਲਾਂ ਤੋਂ ਉੱਡਦੀ, ਥਲਾਂ ਤੋਂ ਉੱਡਦੀ, ਪਹਾੜਾਂ ਤੋਂ ਉੱਡਦੀ, ਖੱਡਾਂ ਤੋਂ ਉੱਡਦੀ, ਉੱਡਦੀ ਚਲੀ ਜਾਂਦੀ ਹਾਂ, ਦੇਖਦੀ ਚਲੀ ਜਾਂਦੀ ਹਾਂ। ਕਹਿਣ ਲੱਗੇ ਜਲ ਥਲ ਡੂਗਰ ਦੇਖਾਂ ਬੀਰ, ਥਾਨ ਥਨ ਥਾਨ ਜਲ ਥਲ ਡੂਗਰ ਦੇਖਾਂ ਤੀਰ, ਥਾਨ ਥਨੰਤਰ ਸਾਹਿਬ ਬੀਰ। ਉੱਥੇ ਭੈਣ ਹੈ ਨਾ, ਇੱਥੇ ਲਫ਼ਜ਼ ਬੀਰ ਹੈ, ਬੀਰ ਦਾ ਮਤਲਬ ਭਰਾ। ਉਹ ਭੈਣ ਬਣਾ ਕੇ ਪੁੱਛ ਰਿਹਾ ਕਬੂ ਸਾਹਿਬ ਦੇਖਿਆ ਭੈਣ, ਇੱਥੇ ਭੈਣ ਵੀਰ ਬਣ ਕੇ ਜਵਾਬ ਬਣ ਕੇ ਵੀਰ ਕਹਿ ਕੇ ਜਵਾਬ ਦੇ ਰਹੀ। ਕਹਿੰਦੀ ਹੈ ਮੈਂ ਦੂਰ ਦੁਰਾਡੇ ਜਿੱਥੇ ਜਿੱਥੇ ਵੀ ਗਈ ਹਾਂ, ਭਾਵੇਂ ਪਹਾੜਾਂ ਦੀਆਂ ਚੋਟੀਆਂ 'ਤੇ, ਭਾਵੇਂ ਸਮੁੰਦਰਾਂ ਦੇ ਕਿਨਾਰੇ 'ਤੇ, ਜਿੱਥੋਂ ਵੀ ਲੰਘੀ ਹਾਂ, ਮੈਨੂੰ ਉੱਥੇ ਮੇਰਾ ਸਾਹਿਬ ਹੀ ਦਿਸਿਆ, ਮੈਨੂੰ ਕੋਈ ਥਾਂ ਖਾਲੀ ਨਹੀਂ ਦਿਸੀ। ਜਲ ਥਾਂ ਡੂਗਰ ਦੇਖਾਂ ਤੀਰ, ਥਾਂ ਥਨੰਤਰ ਹਰ ਥਾਂ 'ਤੇ, ਥਾਂ ਥਨੰਤਰ ਸਾਹਿਬ ਬੀਰ, ਹੇ ਬੀਰ ਮੈਨੂੰ ਥਾਂ ਥਨੰਤਰ ਹਰ ਥਾਂ ਮੈਂ ਮੈਨੂੰ ਰੱਬ ਦਿਸਿਆ, ਉਹਦੇ ਬਿਨਾਂ ਕੁਝ ਵੀ ਨਹੀਂ। ਕਹਿਣ ਲੱਗੇ ਤੂੰ ਸਿਰਫ ਪ੍ਰਮਾਣਿਕਤਾ ਪਾਲਦਾ ਪਾਲਦਾ ਹੀ ਜੀਵਨ ਗੁਜ਼ਾਰ ਰਹੇ ਹੈ, ਤੂੰ ਆਪਣੇ ਅੰਦਰ ਝਾਤੀ ਪਾ ਕੇ ਵਿਸ਼ਵਾਸ ਦੀ ਦੁਨੀਆਂ ਵਿੱਚ ਨਹੀਂ ਜਾਂਦਾ ਕਿ ਕੋਈ ਹੈ ਨਾ ਜਿਹਨੇ ਮੇਰੀਆਂ ਅੱਖਾਂ ਨੂੰ ਦੇਖਣ ਦੀ ਸ਼ਕਤੀ ਦਿੱਤੀ ਹੈ। ਮੈਂ ਆਪ ਲਿਆਂਦੀ, ਮੈਂ ਇੱਕ ਵਾਰ ਕੀਤੀ ਸੀ, ਕਿਹੜੀ ਅਜੀਬ ਗੱਲ ਹੈ।
ਉਹ ਮੇਰਾ ਮਾਲਕ ਸਾਨੂੰ 60 ਸਾਲ ਤੱਕ ਅੱਖਾਂ ਨੂੰ ਦੇਖਣ ਦੀ ਸ਼ਕਤੀ ਦਿੰਦਾ ਹੈ। ਕੋਈ ਬਿੱਲ ਨਹੀਂ ਮੰਗਦਾ, ਕੋਈ ਪੈਸੇ ਨਹੀਂ ਮੰਗਦਾ। ਅਤੇ 60 ਸਾਲ ਬਾਅਦ ਜੇ ਅੱਖਾਂ ਦੀ ਜੋਤ ਕਮਜ਼ੋਰ ਹੋ ਜਾਏ, ਡਾਕਟਰ ਕੋਲ ਜਾਂਦੇ ਆ ਨਿਕਲਾ ਦਿਓ, ਕਹਿੰਦਾ ਸਿਰਫ 3 ਸਾਲ ਦਾ ਨੰਬਰ ਦਿਆਂਗਾ, ਪਰ ਇੰਨੇ ਪੈਸੇ ਲੱਗਣਗੇ। ਧੰਨ ਹੈ ਉਹ ਜੈ ਪ੍ਰਸਾਦ ਜਿੰਦੀ ਰਹਿਮਤ ਸਦਕਾ। ਜੈ ਪ੍ਰਸਾਦ ਪੀ ਗਏ ਸੀਤਲ ਜਲਾ, ਸੁਖਦਾਈ ਪਵਨ ਪਾਵ ਕਮੋਲਾ। ਜੈ ਪ੍ਰਸਾਦ ਭੋਗੇ ਸਗਲ ਸਾ ਸੰਗ ਸਾਥ, ਸਗਲ ਸਮੇਂ ਵੀ ਸੰਗ ਸਾਥ ਬਤਾ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਸਭ ਕੁਝ ਦਿੰਦਾ ਤੂੰ ਮੁੱਲ ਨਹੀਂ ਲਿਆਉਂਦਾ। ਤੈਨੂੰ ਅਜੇ ਤੱਕ ਉਹਦੇ 'ਤੇ ਵਿਸ਼ਵਾਸ ਨਹੀਂ ਕਿ ਉਹ ਮੇਰੇ ਕੋਲ ਹੈ। ਕਹਿਣ ਲੱਗੇ ਇਹ ਤੇਰੇ ਵਿਸ਼ਵਾਸ ਦੀ ਕਮੀ ਹੈ, ਨਹੀਂ ਤੇ ਤੈਨੂੰ ਉਹਦੀ ਪ੍ਰਮਾਣਿਕਤਾ ਦੀ ਲੋੜ ਤਾਂ ਕਦੀ ਪਵੇ ਹੀ ਨਾ, ਜਿਹਦੇ ਬਿਨਾਂ ਤੂੰ ਇੱਕ ਪਲ ਨਹੀਂ ਜੀਉ ਸਕਦਾ, ਜਿਹਦੇ ਬਿਨਾਂ ਤੇਰਾ ਕੁਝ ਵੀ ਨਹੀਂ ਸਰਦਾ। ਸਾਰੇ ਕੁਝ ਕਰਨ ਦਾ ਕਰਤੱਵ ਦਾ ਮਾਲਕ ਉਹ ਹੈ ਜਿਹਦੇ ਸਹਾਰੇ ਚੱਲ ਰਿਹਾ। ਜੋ ਕੁਝ ਤੂੰ ਬਾਜ਼ਾਰੋਂ ਨਹੀਂ ਖਰੀਦ ਸਕਦਾ ਉਹ ਤੈਨੂੰ ਆਪਣੇ ਆਪ ਮਿਲੀ ਜਾਂਦਾ। ਜੇ ਅਜੇ ਵੀ ਤੈਨੂੰ ਉਹਦੀ ਪ੍ਰਮਾਣਿਕਤਾ ਦੀ ਲੋੜ ਹੈ ਤੇ ਫਿਰ ਮੈਂ ਉਹ ਪ੍ਰਮਾਣਿਕਤਾ ਕੀ ਲਿਆ। ਇਸੇ ਲਈ ਕਹਿਣ ਲੱਗੇ ਅਖੀਰ ਤੇ ਕਹਿਣ ਲੱਗੇ ਉਹ ਟਿਕਦਾ ਹੈ ਅਫੁਰ ਅਵਸਥਾ ਵਿੱਚ, ਜਦੋਂ ਮਨ ਜਿਹੜਾ ਇਹਨਾਂ ਕਲਪਨਾਵਾਂ ਤੋਂ ਉੱਚਾ ਉੱਠ ਕੇ ਕੇਵਲ ਰੱਬ ਨਾਲ ਜੁੜਦਾ ਹੈ। ਤੇ ਫਿਰ ਉੱਥੇ ਕੀ ਹੈ, ਉਹ ਸੂਰਜ ਨਾ ਹੀ ਚੰਦ। ਸੂਰਜ ਚੰਦ ਕੀ ਨੇ, ਦਿਨ ਰਾਤ ਦੀ ਪ੍ਰਤੀਕ ਨੇ। ਦਿਨ ਰਾਤ ਕੀ ਹੈ, ਮਨੁੱਖ ਦੀਆਂ ਕਲਪਨਾਵਾਂ ਦਾ ਪ੍ਰਤੀਕ ਹੈ। ਜਿਹਨੂੰ ਲੋੜ ਹੀ ਕੋਈ ਨਹੀਂ, ਜਿਹਨੂੰ ਮੁਤਾਜੀ, ਜੇ ਰਾਤ ਨਾ ਹੁੰਦੀ ਤਾਂ ਦਿਨ ਦੇ ਦਿਨ ਦੀ ਮੁਤਾਜੀ ਵੀ ਨਾ ਹੁੰਦੀ। ਰਾਤ ਨੇ ਮਨੁੱਖ ਨੂੰ ਦਿਨ ਦੇ ਮੁਹਤਾਜ ਕਰ ਦਿੱਤਾ। ਰਾਤ ਪੈਂਦੀ ਹੈ ਅੰਧੇਰਾ ਹੋ ਜਾਂਦਾ, ਉਲੀਕਦਾ ਰਹਿੰਦਾ ਕਦੋਂ ਦਿਨ ਚੜੇ। ਦੂਜੇ ਦਿਨ ਦੇ ਪ੍ਰੋਗਰਾਮ ਬਣਾਉਂਦਾ, ਪ੍ਰੋਗਰਾਮ ਕਿਸ ਚੀਜ਼ ਦੇ ਬਣਾਉਂਦਾ, ਆਪਣੀਆਂ ਲੋੜਾਂ ਦੀ ਪੂਰਤੀ ਲਈ। ਮਨੁੱਖ ਦੇ ਜੀਵਨ ਦੀ ਜਿੰਨੀ ਚਹਿਲ ਪਹਿਲ ਹਲ ਚਹਿਲ ਹੈ ਸਾਰੀ ਇਹਦੀਆਂ ਲੋੜਾਂ ਤੇ ਖੜੀ ਹੈ, ਤੇ ਮਾਲਕ ਉਹ ਹੈ ਜਿਹਨੂੰ ਲੋੜ ਕੋਈ ਨਹੀਂ। ਪ੍ਰਭੂ ਉਹ ਹੈ ਜਿਹਨੂੰ ਲੋੜ ਕੋਈ ਨਹੀਂ, ਇਸ ਲਈ ਨਾ ਉਹ ਦਿਨ ਦੇ ਮੁਹਤਾਜ ਹੈ ਨਾ ਉਹ ਰਾਤ ਦੇ ਮੁਹਤਾਜ ਹੈ। ਇਸ ਲਈ ਉਹ ਅਫੁਰ ਹੈ ਤੇ ਬੈਠਾ ਟਿਕਾਣਾ ਵੀ ਉਹਦਾ ਮਨ ਜਿਹੜਾ ਹੈ। ਜਿੰਨੀ ਦੇਰ ਅਫੁਰ ਸੁਣ ਸਮਾਦ ਵਿੱਚ ਨਹੀਂ ਜਾਂਦਾ ਉਨੀ ਦੇਰ ਉਹਦੇ ਵਿੱਚ ਉਹਦਾ ਨਿਵਾਸ ਦਿਸਦਾ ਨਹੀਂ। ਕਹਿਣ ਲੱਗੇ ਚੰਦਰਮਾ ਦੇ ਮੁਹਤਾਜ ਹੈ। ਮੁਹਤਾਜੀ ਭਰਿਆ ਜੀਵਨ ਤਾਂ ਹਫਲਤ ਹੁੰਦਾ ਹੈ। ਰੱਬ ਪ੍ਰਭੂ ਉਹ ਹੈ ਜਿਹਨੂੰ ਕੋਈ ਮੁਹਤਾਜੀ ਨਹੀਂ, ਬਲਕਿ ਉਹ ਕਹਿੰਦਾ ਜਿਹਨੇ ਮੈਨੂੰ ਦੇਖਣਾ ਉਹ ਬੇਪਰਵਾਹ ਸਦਾ ਰੰਗ ਹਰ ਕੇ, ਜਾਂ ਕੋ ਪਾਕ ਸੁਆਮੀ, ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾ ਹੀ ਕਿਸੇ ਕੇਰੀ,
ਬਾਜ ਸੱਚੇ ਨਾਏ ਇਹ ਮਨ ਦੀ ਅਵਸਥਾ ਬਣਨੀ ਤਾਂ ਇਹੋ ਹੀ ਉਹਦੀ ਪ੍ਰਮਾਣਿਕਤਾ ਦਾ ਪ੍ਰਤੀਕ ਬਣ ਜਾਏਗਾ। ਇਹਨਾਂ ਸ਼ਬਦਾਂ ਨਾਲ ਮਾਤਾ ਜੀ ਖਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।